ਤਰਖਾਣ ਤੇ ਮਿਸਤਰੀ ਹੁੰਦੇ ਨੇ ਜੋ ਜੋੜਨ 'ਤੇ ਲੱਗੇ ਹੁੰਦੇ ਨੇ, ਬਾਕੀ ਤਾਂ ਸਾਰੀ ਦੁਨੀਆ ਤੋੜਨ 'ਤੇ ਲੱਗੀ ਰਹਿੰਦੀ। ਬਾਬੇ ਜੋੜਨ ਦਾ ਕੰਮ ਤਾਂ ਸਿਰਫ ਤਰਖਾਣਾਂ ਨੂੰ ਅਤੇ ਮਿਸਤਰੀਆਂ ਨੂੰ ਦਿੱਤਾ ਗਿਆ ਹੈ। ਬਾਬੇ ਆਂਦੇ ਦੇ ਕੰਮ ਹੀ ਹੁੰਦੇ ਨੇ। ਆਪਦਾ ਭਾਵੇਂ ਚੀਜ਼ ਟੁੱਟੀ ਰਹਿ ਜੇ, ਪਰ ਦੁਨੀਆ ਸਾਰੀ ਦੀਆਂ ਚੀਜ਼ਾਂ ਜੋੜਨ ਨੂੰ ਮਿਸਤਰੀ ਅਤੇ ਤਰਖਾਣ ਹੀ ਅੱਗੇ ਆਉਂਦੇ ਨੇ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੇ, ਕਮੈਂਟ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਸਬਸਕ੍ਰਾਈਬਰ ਜ਼ਰੂਰ ਕਰਿਓ ਵੀਰ ਜੀ। ਇਸ ਵੀਰ ਦਾ ਵੀ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।